वाहेगुरु जी का खालसा, वाहेगुरु जी की फतेह। श्रोमणी गुरद्वारा प्रबंधक कमेटी की नवें अहुदेदारों की चोण, जिहदी अज पलेठी एग्जैक्टिव की मीटिंग हुई और सारे मैंबर साहबान बड़े ठरमे ते शांति दे नाल मीटिंग तकरीबन डेढ़ घंटे च सारी समाप्त हुई। सारयां दे विचार भी लए गए, एजेंडे भी लंबे सी, पर फिर भी समुचे तौर पर सारयां ने श्रोमणी गुरद्वारा प्रबंधक कमेटी दे इस कार्ज नूं होर सचेतता नाल चलाउण लई सारयां ने अपनी वचनबद्धता दोहराई। और सब तो एक अहम गल जिहड़ा श्रोमणी गुरद्वारा प्रबंधक कमेटी के जनरल हाउस का मता सी, जिहदे विच सिख बंदियां बाबत परफॉर्मेंस भरवाउण का निर्णय किया गया सगा, वो 1 दसंबर 2022 तो सारे भारत वर्ष वो परफॉर्मेंस भरवाउण का जिहड़ा वो कार्य शुरू किया जाऊगा। भारतवर्ष भाव जिन्हें साडे बाहरले मिशन आ वो सारे मिशन भी ते चेचे तौर पर पंजाब दे विच उन्हां दे बाबत हरेक नगर दे विच, हरेक गुरद्वारे दे विच, हरेक जिहड़े श्रोमणी गुरद्वारा प्रबंधक कमेटी दे अदारियां तो इलावा होर भी अदारे आ, एजुकेशन इंस्टीट्यूशन, वो भी सारे जिहड़े आ भराए जाणगे। ये बड़ा सौखा जिहा तरीका असीं बनाया, उहदे विच सिर्फ उन्हें अपना नाम भरना, पिता का नाम ते एड्रैस ते अपना मोबाइल नंबर, ते सिख कैदियों प्रति जुझारू वीरां प्रति अपनी वचनबद्धता ते मैं इहदे नाल सहमत हाँ, वो असीं डिजिटाइजेशन भी करांगे उहदी सारी, तां कि उहदा इक रिकॉर्ड भी साडे कोल रह जाए। उहदा समां निश्चित करके फिर सारे परफॉर्मे श्रोमणी गुरद्वारा प्रबंधक कमेटी के सारे मैंबर साहबान चंडीगढ़ जा के एक दिन का धरना देंगे, नाल ही वो सारे गवर्नर पंजाब के सारे वो जिहड़े आ सपोर्ट किए जाएंगे। इन्हां तो इलावा यह भी फैसला होया भी जिन्हें साडे इतिहासक स्थान इन्हां ते भी काउंटर लाए जाएंगे, बड़े शहरां च छोटे शहरां दे विच चौंकां दे विच वो फलैक्स ला के जनरल जिहड़े लोग आ उन्हां दा भी इहदे विच शमूलियत की जाऊगी। ये साडा अज दा वड्डा फैसला सी। दूसरा जिहड़ा अज मीडिया दे विच बहुत वड्डा लगा कि वीर बाल दिवस जिहड़ा छोटे साहिबजादियां दे शहीदी जोड़ मेले ते मनाया जाऊगा। असीं पहलां भी पिछली एग्जैक्टिव च भी ये फैसला किया सी, श्री अकाल तख्त साहब जी के जथेदार वालों आदेश भी आया सी कि इनू साहबजादे शहादत दिवस वजों मनाया जाए। मैं अज भी भारत सरकार तो वख वख स्टेटां दीआं सरकारां जिन्हें ये मनाउण दा यतन किया उन्हां नू बेनती करूँगा कि ये साडा महान विरसा, ये गुरु साहबान दे नाल संबंधित साडे साहबजादे आ, ਇਹਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਧਿਕਾਰ ਆ ਕਿ ਆਪਣੇ ਸ਼ਹੀਦਾਂ ਪ੍ਰਤੀ ਉਹਨਾਂ ਦੇ ਦਿਵਸ ਕਿਵੇਂ ਮਨਾਉਣੇ ਆ ਅਤੇ ਉਹਨਾਂ ਦੇ ਨਾਂ ਕਿਵੇਂ ਰੱਖਣੇ ਆ। ਇਸ ਕਰਕੇ ਸਰਕਾਰ ਨੂੰ ਜ਼ਿੱਦ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰਮਤ ਅਨੁਕੂਲ ਜਿਹੜਾ ਸਾਹਿਬਜ਼ਾਦੇ ਸ਼ਹੀਦੀ ਦਿਵਸ ਆ ਇਹ ਸਾਰੇ ਸਮੁੱਚੇ ਪੰਥ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਦਿਵਸ ਮਨਾਇਆ ਜਾਵੇ ਅਤੇ ਇਹਦਾ ਨਾਂ ਇਹ ਰੱਖਿਆ ਜਾਵੇ। ਇਹ ਵੀ ਅੱਜ ਸਾਡਾ ਬੈਠ ਕੇ ਜਿਹੜਾ ਆ ਚੇਚੇ ਤੌਰ 'ਤੇ ਫੈਸਲਾ ਹੋਇਆ। ਉਹ ਤੋਂ ਇਲਾਵਾ ਇੱਕ ਭਾਵੇਂ ਯੂਟਿਊਬ ਦਾ ਸਾਡਾ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲਦਾ ਵੀ ਆ, ਇਹਨੂੰ ਅਸੀਂ 24 ਘੰਟੇ ਚਲਾਉਣ ਲਈ ਵੱਖ ਵੱਖ ਕਾਰਜਾਂ ਲਈ ਅਸੀਂ ਜਨਵਰੀ ਦੇ ਵਿੱਚ ਲਾਂਚ ਕਰਾਂਗੇ, ਜਿਹੜਾ ਸਾਡੇ ਵੱਖ ਵੱਖ ਪ੍ਰਬੰਧਾਂ ਦੇ ਚਾਹੇ ਐਜੂਕੇਸ਼ਨ ਆ, ਚਾਹੇ ਹੋਸਪਿਟਲ ਆ, ਚਾਹੇ ਗੁਰਦੁਆਰਾ ਸਾਹਿਬਾਨ ਆ, ਚਾਹੇ ਹੋਰ ਕਾਰਜ ਆ, ਉਹ ਸਾਰਿਆਂ ਨੂੰ ਵੱਡੇ ਪੱਧਰ 'ਤੇ ਨਸ਼ਰ ਕਰਨ ਲਈ
ਇਹ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਚੇਤੇ ਤੌਰ 'ਤੇ ਸਾਰਾ ਇਹ ਫੈਸਲਾ ਹੋਇਆ। ਉਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਸਾਡੇ ਲਈ ਉਹ ਹੈਗਾ ਕਿ ਪਿਛਲੇ ਦਿਨਾਂ 'ਚ ਦੇਖਿਆ ਗਿਆ ਕਿ ਸ਼ਹੀਦੀ ਜੋੜ ਮੇਲੇ ਹੋਣ ਜਾਂ ਕੋਈ ਹੋਰ ਗੁਰਮਤੀਆਂ ਗਤੀਵਿਧੀਆਂ ਹੋਣ, ਸਿਰੋਂ ਪਾਓ ਦਾ ਇੱਕ ਬੜਾ ਨਿਰਾਦਰ ਕੀਤਾ ਜਾਂਦਾ, ਸਾਰੇ ਸਰ ਧੜਾ ਧੜ ਸਿਰ ਪਾਓ ਦਿੱਤੇ ਜਾਂਦੇ, ਜਿਹਦਾ ਨਹੀਂ ਵੀ ਹੱਕ ਬਣਦਾ ਉਹਨੂੰ ਵੀ ਦਿੱਤਾ ਜਾਂਦਾ, ਅਤੇ ਮੇਰੇ ਵਰਗਾ ਫਿਰ ਜਾ ਕੇ ਗੱਡੀ ਦੀ ਪਿਛਲੀ ਸੀਟ 'ਤੇ ਸਿੱਟਦਾ, ਉਹਦਾ ਆਦਮ ਅਤੇ ਸਤਿਕਾਰ ਨਹੀਂ ਹੁੰਦਾ। ਸਿਰ ਪਾਓ ਦੇ ਵਿੱਚ ਅਸੀਂ ਹੁਣ ਇਹ ਕੀਤਾ ਅੱਜ ਕਿ ਸਾਡੇ ਸਕੂਲ ਕਾਲਜ ਜਿੰਨੇ ਵੀ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਆ ਉਹਨਾਂ ਨੂੰ ਸਰਕੂਲੇਸ਼ਨ ਤੁਰੰਤ ਕੱਢੀ ਜਾਊ। ਪਿਛਲੀ ਵਾਰੀ ਵੀ ਕੱਢੀ, ਅਸਰ ਹੋਇਆ ਘੱਟ, ਨਾ ਸਿਰ ਪਾਓ ਦਿੱਤਾ ਜਾਊਗਾ ਉੱਥੇ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਲੋਈ ਦਿੱਤੀ ਜਾਊਗੀ, ਨਾ ਕੋਈ ਮੋਮੈਂਟੋ ਦਿੱਤਾ ਜਾਊਗਾ। ਕੇਵਲ ਦਾ ਕੇਵਲ ਕਿਤਾਬਾਂ ਬੁੱਕਸ ਦੇ ਰੂਪ ਦੇ ਵਿੱਚ, ਜੇ ਕੋਈ ਵੱਡਾ ਡਿਗਨੇਟਰੀ ਆਇਆ ਉਹਨੂੰ ਦੋ ਤਿੰਨ ਚਾਰ ਕਿਤਾਬਾਂ, ਕੋਈ ਮਾਤੜ ਵਰਗਾ ਚਲੇ ਗਿਆ ਉਹਨੂੰ ਕੋਈ ਸਿੱਖ ਦੀ ਤਰੀਬ ਜਾਂ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਇੱਦਾਂ ਦੇ ਦਿੱਤੇ ਜਾਣਗੇ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹਨੇ ਕੋਈ ਕਾਰਜ 'ਚ ਵੱਡਾ ਹਿੱਸਾ ਪਾਇਆ, ਸਾਬਤ ਸੂਰਤ ਉਹਨੂੰ ਆਪਣੇ ਸਿਰ ਪਾਉ ਦੀ ਇੱਕ ਮਰਿਆਦਾ ਤਹਿਤ ਉਹਨੂੰ ਸਿਰ ਪਾਉ ਦਿੱਤਾ ਜਾਊਗਾ। ਆਮ ਦੇਖਣ 'ਚ ਆਇਆ ਕਿ ਵੱਡੇ ਪੱਧਰ 'ਤੇ ਸਿਰ ਪਾਉ ਜਿਹੜੇ ਆ, ਜਿਹੜਾ ਵੀ ਆਉਂਦਾ ਉਹਦੇ ਆਪਾਂ ਗਲ 'ਚ ਪਾ ਦਿੰਦੇ ਹਾਂ, ਮਰਿਆਦਾ ਦਾ ਉਲੰਘਣ ਹੁੰਦਾ। ਸੋ ਇਹ ਤੋਂ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਜਾਂਦੇ ਆ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਵੀ ਜਿਹੜਾ ਨਹੀਂ ਵੀ ਯੋਗ ਵਿਅਕਤੀ ਹੁੰਦਾ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ। ਜਿਹੜੀ ਗੁਰਮਤਿ ਉਲੰਘਣਾ ਹੁੰਦੀ ਆ, ਅਸੀਂ ਮਹਿਸੂਸ ਕੀਤਾ ਜਗਤਲ ਨੇ ਅੱਜ ਕਿ ਇਹਦੀ ਜਿਹੜੀ ਮਰਿਆਦਾ ਆ ਵੀ ਇਹਨੂੰ ਕਿਹਨੂੰ ਦੇਣਾ ਚਾਹੀਦਾ ਅਤੇ ਕਿਹੜਾ ਦੇਵੇ, ਉਹ ਇੱਕ ਮਰਿਆਦਾ ਸਿੱਖ ਪੰਥ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਿਤ ਆ, ਉਹਦੇ ਤਹਿਤ ਦਿੱਤਾ ਜਾਊਗਾ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਾਮਸਕਾਰ ਕਰਨ ਡਿਗਨੇਟਰੀ ਆਉਂਦਾ, ਉਹਨੂੰ ਸਿਰ ਪਾਓ ਇਨਫੋਰਮੇਸ਼ਨ ਸੈਂਟਰ ਜਾਂ ਜਿਹੜਾ ਸਾਡਾ ਮੈਨੇਜਰ ਆ ਉਹਦੇ ਦਫ਼ਤਰ ਦੇ ਵਿੱਚ ਉਹਨੂੰ ਉਹ ਸਨਮਾਨਿਤ ਕੀਤਾ ਜਾਊਗਾ, ਜੋ ਵੀ ਉਹਨੂੰ ਕੋਈ ਆਪਣਾ ਔਰ ਔਨਰ ਦੇਣਾ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਵੱਡਾ ਅੱਜ ਫੈਸਲਾ ਲਿਆ ਉਹ ਆ ਵੀ ਆਉਂਦੇ 6 ਮਹੀਨੇ ਕੋਈ ਭਰਤੀ ਨਹੀਂ ਕੀਤੀ ਜਾਊਗੀ। ਐਬਸੋਲਿਊਟਲੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਭਰਤੀ ਨਹੀਂ ਕੀਤਾ ਜਾਊਗਾ। ਪਰ ਜਿਹੜੇ ਸੇਵਾਦਾਰ ਜਦੋਂ ਸ਼ਹੀਦੀ ਜੋੜ ਮੇਲੇ ਆ ਜਾਂ ਇੱਥੇ ਕੋਈ ਸ਼ਹੀਦ ਦਿਵਸ ਆਉਂਦੇ, ਜਿਹੜੇ ਸੇਵਾਦਾਰ ਕਹਿਣ ਤੋਂ ਭਾਵ ਜਿਹੜੇ ਕੋਈ ਝਾੜੂ ਦੀ ਜਾਂ ਹੋਰ ਭਾਂਡੇ ਦੀ ਉਹ ਦਿਹਾੜੀ ਦੇ ਉੱਤੇ ਰੱਖ ਲੈਂਦੇ ਆ, ਉਹ ਵੀ ਸਿਰਫ ਥੋੜ੍ਹੇ ਸਮੇਂ ਲਈ ਉਹ ਰੱਖਣਗੇ, ਬਾਕੀ ਸਮੁੱਚੀ ਜਿਹੜੀ ਭਰਤੀ ਆ ਉਹ ਸਾਰੀ ਕੰਪਲੀਟ ਤੌਰ ਦੇ ਉੱਤੇ 6 ਮਹੀਨੇ ਲਈ ਬੰਦ ਆ। 6 ਮਹੀਨੇ ਕੋਈ ਵੀ ਮੁਲਾਜ਼ਮ ਜਿਹੜਾ ਉਹ ਭਰਤੀ ਨਹੀਂ ਕੀਤਾ ਜਾਊਗਾ। ਦੂਸਰਾ ਜਿਹੜਾ ਅੱਜ ਇੱਕ ਫੈਸਲਾ ਲਿਆ ਉਹ ਫੈਸਲਾ ਸੀ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਆਪਣੀਆਂ ਬੜਮੁੱਲੀਆਂ ਆਪਣੀਆਂ ਸੇਵਾਵਾਂ ਇੱਥੇ 1987 ਤੋਂ ਲੈ ਕੇ ਕਥਾਵਾਚਕ ਦੇ ਰੂਪ ਦੇ ਵਿੱਚ ਅਤੇ ਹੈੱਡ ਗ੍ਰੰਥੀ ਦੇ ਰੂਪ ਦੇ ਵਿੱਚ ਨਿਭਾਈਆਂ, ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਐਕਸਟੈਂਸ਼ਨ ਦਿੱਤੀ ਗਈ ਸੀ, ਉਹਨਾਂ ਦੀਆਂ ਸੇਵਾਵਾਂ ਦੀ ਪੁਰਜੋਰ ਸ਼ਲਾਘਾ ਵੀ ਕੀਤੀ ਆ ਅਤੇ ਨਾਲ ਉਹਨਾਂ ਦੀ ਸੇਵਾਵਾਂ ਵੱਲੋਂ ਕੀਤੀਆਂ ਨੂੰ ਅੱਜ ਤੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ। ਅਤੇ ਉਹਦੇ ਨਾਲ ਗਿਆਨੀ ਜਗਤਾਰ ਸਿੰਘ ਜੀ ਜਿਹੜੇ ਐਡੀਸ਼ਨਲ ਗ੍ਰੰਥੀ ਆ ਉਹ ਅਗਲੇ ਸਮੇਂ ਤੱਕ, ਕਹਿਣ ਤੋਂ ਭਾਵ ਜਦੋਂ ਅਸੀਂ ਮੁੱਖ ਗ੍ਰੰਥੀ ਨਿਯੁਕਤ ਕਰਾਂਗੇ ਉਹ ਆਪਣੇ ਨਿਯਤ ਹੋਣਗੇ, ਉਹ ਤਦ ਤੱਕ ਆਪਣੀਆਂ ਬਤੌਰ ਐਡੀਸ਼ਨਲ ਗ੍ਰੰਥੀ ਜਿਹੜੀਆਂ ਸੱਚਖੰਡ ਦੀਆਂ ਮੁੱਖ ਗ੍ਰੰਥੀ ਦੇ ਤੌਰ 'ਤੇ ਫਿਲਹਾਲ ਉਹ ਸੇਵਾਵਾਂ ਨਿਭਾਉਣਗੇ। ਸੋ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਪੁਰਜੋਰ ਸ਼ਲਾਘਾ ਵੀ ਕਰਦੀ ਆ ਔਰ ਉਹਨਾਂ ਸੇਵਾਵਾਂ ਨੂੰ
ਆਪਾਂ ਕਿਉਂਕਿ ਵਡਮੁੱਲੀਆਂ ਸੇਵਾਵਾਂ ਉਹਨੇ ਕੀਤੀਆਂ 26 ਤਰੀਕ ਨੂੰ ਉਹਨਾਂ ਨੂੰ ਇੱਥੇ ਮੰਜੀ ਹਾਲ ਦੀਵਾਨ ਹਾਲ 'ਤੇ ਇੱਕ ਸਮਾਗਮ ਕਰਕੇ ਆਦਰ ਅਤੇ ਸਤਿਕਾਰ ਦੇ ਨਾਲ ਉਹਨਾਂ ਦੀ ਸੇਵਾਵਾਂ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਤਿਕਾਰ ਵੀ ਕੀਤਾ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਹ ਜਿਹੜਾ ਬੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਹਾਊਸ ਦੁਆਰਾਂ ਤੋਂ ਚੁਣ ਕੇ ਆਇਆ ਔਰ ਸਾਰੇ ਐਫੀਸ਼ੈਂਟ ਮੈਂਬਰ ਆ ਔਰ ਸਾਰੇ ਐਫੀਸ਼ੈਂਟ ਮੈਂਬਰਸ ਨੇ ਇੱਕੋ ਹੀ ਅੱਜ ਵਚਨ ਬਾਤਾਂ ਦੁਹਰਾਈ ਆ ਕਿ ਅਸੀਂ ਤਕੜੇ ਹੋ ਕੇ ਕੋਈ ਵੀ ਕਾਰਜ ਹੋਊਗਾ ਉਹਦੇ 'ਤੇ ਵੱਡਾ ਵਡਮੁੱਲਾ ਆਪਣਾ ਯੋਗਦਾਨ ਪਾਵਾਂਗੇ। ਸੋ ਇੰਨਾ ਕਿ ਅੱਜ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਫੈਸਲੇ ਲਏ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਇੱਕ ਜਿਵੇਂ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਨਾਲ ਸੀਗੀ ਗੱਲ, ਉਹਨਾਂ ਨੇ ਇੱਕ ਵਿਧਾਨ ਸਭਾ ਆਪਣੀ ਵੱਖਰੀ ਬਣਾਉਣ ਦੀ ਵੀ ਮੰਗ ਸ਼ੁਰੂ ਕਰਤੀ, ਇਸ ਬਾਰੇ ਤੁਸੀਂ ਕੀ ਕਹਿਣਾ? ਦੇਖੋ, ਵਿਧਾਨ ਸਭਾ ਉਹਨਾਂ ਦੀ ਪਹਿਲਾਂ ਬਣੀ ਆ। ਉਹਨਾਂ ਨੇ 10 ਏਕੜ ਪੈਲੀ ਲੈਣ ਲਈ ਗਵਰਨਰ ਦੇ ਕੋਲ ਮੰਗ ਰੱਖੀ, ਡਿਊਟੀ ਕੈਡਰ ਦੇ ਗਵਰਨਰ ਸਾਹਿਬ ਕੋਲ, ਜਿਹੜੀ ਕਿ ਪੋਸੀਬਿਲਿਟੀ ਨਹੀਂ, ਕਿਉਂਕਿ ਇਹ ਜਿਹੜੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਆ, ਇਹ ਪੰਜਾਬ ਦੇ ਲੋਕਾਂ ਦੇ ਪਿੰਡ ਅਕੁਆਇਰ ਕਰਕੇ ਐਕੁਜ਼ੀਸ਼ਨ ਕੀਤੀ ਗਈ ਸੀਗੀ। ਉਹਦੇ 'ਤੇ ਸਾਡਾ ਬਹੁਤ ਵੱਡਾ ਇਤਰਾਜ਼ ਆ ਵੀ ਇਹ ਜਿਹੜੀ ਆ, ਇਹ ਕਿਸੇ ਵੀ ਕੀਮਤ 'ਤੇ ਹਰਿਆਣੇ ਨੂੰ ਕੋਈ ਵੀ ਜ਼ਮੀਨ ਜਿਹੜੀ ਆ ਉਹ ਅਲਾਊਡ ਨਹੀਂ ਕੀਤੀ ਜਾਣੀ ਚਾਹੀਦੀ। ਦੇਖੋ, ਪਿਛਲੇ ਸਮੇਂ ਦੌਰਾਨ ਰੇਤਾ ਦੀ ਇੱਕ ਬੜੀ ਵੱਡੀ ਖੜੋਤ ਆ ਗਈ, ਕਿਉਂਕਿ ਸਰਕਾਰ ਨੇ ਕੋਈ ਨਿਯਮ ਹੀ ਨਹੀਂ ਬਣਾਇਆ, ਉਹਦੇ ਕਰਕੇ ਥੋੜ੍ਹੀ ਜਿਹੀ ਕੰਮ ਦੇ ਵਿੱਚ ਢਲਿਆਈ ਆਈ ਸੀ। ਅਤੇ ਅਸੀਂ ਤਾਂ ਹੁਣ ਮਹਿਕਮੇ ਬਣ ਦਿੱਤੇ, ਮਹਿਕਮੇ ਮੈਂਬਰ ਇੰਚਾਰਜ ਲਾਏ ਆ, ਕਿਉਂਕਿ ਐਗਜੈਕਟਿਵ ਸੁਪਰੀਮ ਆ ਅਤੇ ਉਹ ਇਸੇ ਸੰਬੰਧ ਨੂੰ ਚੁਸਤ ਦਰੁਸਤ ਕਰਨ ਲਈ, ਉਹਦੇ ਲਈ ਖੜੋਤ ਨਾ ਆਵੇ ਉਹਦੇ ਲਈ ਅਸੀਂ ਇਸੇ ਕਰਕੇ ਇਹ ਸਾਰਾ ਸਿਸਟਮ ਜਿਹੜਾ ਤੇਜ਼ ਕੀਤਾ। ਅਤੇ ਜਿਹੜੇ ਚੱਲ ਰਹੇ ਕਾਰਜ ਆ ਰੇਤਾ ਰੁਤਾ ਕਰਕੇ ਥੋੜ੍ਹੇ ਜਿਹੇ ਢਿੱਲੇ ਸੀ, ਹੁਣ ਉਹ ਸਾਰਿਆਂ ਦੇ ਵਿੱਚ ਫਿਰ ਦੁਬਾਰਾ ਤੋਂ ਸਾਰੀ ਜਿਹੀ ਤੇਜ਼ੀ ਲਿਆਉਂਦੀ ਜਾਊਗੀ। ਫਿਰ ਇੱਕ ਦੂਸਰੀ ਨਹਿਰ ਦੇ ਵਿੱਚ ਪੰਨੇ ਮਿਲੇ ਨੇ ਮਤਲਬ ਇਹ ਕਿਹੜੀ ਨਹਿਰ ਹੈ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾਂਦਾ, ਸਰਕਾਰ ਵੀ ਜਿਹੜੀ ਕਹਿੰਦੀ ਅਸੀਂ ਨਹੀਂ ਸੰਕਟ ਨੂੰ ਬਣਾਵਾਂਗੇ, ਬਟ ਫਿਰ ਨਹੀਂ ਰੁਕ ਰਹੀਆਂ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਸਾਰੇ ਜਤਨ ਆਰੰਭਦੀ ਆ, ਪਰ ਮੈਂ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਕਹਿੰਦਾ ਕਿ ਜੇ ਆਪਾਂ ਇੱਥੇ ਸਖ਼ਤ ਕੋਈ ਕਾਨੂੰਨ ਬਣਾਵਾਂਗੇ ਫਿਰ ਇਹ ਰੁਕ ਵੀ ਜਾਣਗੀਆਂ। ਅਤੇ ਅਸੀਂ ਤਾਂ ਸਰਕਾਰ ਤੋਂ, ਪੰਜਾਬ ਦੀ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਵੱਡੇ ਪੱਧਰ ਦੇ ਉੱਤੇ ਇਹਦੇ ਵਿੱਚ ਆਪਣੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਵੱਡੀ ਜਿਹੜੀ ਪ੍ਰਪੋਜ਼ ਕੀਤੀ ਜਾਵੇ। ਕੋਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਕਰਨ ਦਾ ਯਤਨ ਕਰੇ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ। ਤੁਸੀਂ ਯੂਟਿਊਬ ਚੈਨਲ ਦੀ ਗੱਲ ਕੀਤੀ, ਜਿਹੜਾ ਆਪਣੇ ਕਾਲਜਾਂ ਸਕੂਲਾਂ ਦੀਆਂ ਐਕਟੀਵਿਟੀਜ਼ ਵੀ ਜਾਰੀ ਕਰੇਗਾ, 24 ਘੰਟੇ ਗੁਰਬਾਣੀ ਪ੍ਰਸਾਰ ਵੀ ਕਰੇਗਾ ਚੈਨਲ? ਦੇਖੋ, ਸਾਡੇ ਅਸੀਂ ਯਤਨ ਸਾਰਿਆਂ ਨੇ ਕੀਤਾ ਕਿ ਭਾਵੇਂ ਸਾਡਾ ਸੋਸ਼ਲ ਮੀਡੀਆ ਪਹਿਲਾਂ ਵੀ ਤੇਜ਼ੀ ਨਾਲ ਚੱਲ ਰਿਹਾ, ਪਰ ਉਹਦੇ ਵਿੱਚ ਇੱਕ ਲਿਮੀਟੇਸ਼ਨ ਸੀ ਸਾਡੀ, ਉਹਦੇ ਵਿੱਚ ਗੁਰਬਾਣੀ ਜਿਹੜੀ ਆ ਲਾਈਵ ਜਾਂ ਦੂਜੀ ਉਹ ਨਹੀਂ ਸੀ ਜਾਰੀ ਕੀਤੀ ਜਾਂਦੀ। ਹੁਣ ਅਸੀਂ ਤੁਰੰਤ ਤਾਂ ਹਾਲੇ ਆਪਣੇ ਕਾਰਜ ਉਹ 'ਚ ਕਰਾਂਗੇ, ਹੌਲੀ ਹੌਲੀ ਉਹਦੇ ਵਿੱਚ ਵੀ ਫਿਰ ਜਿੱਦਾਂ ਸਮੇਂ ਦੇ ਅਨੁਸਾਰ ਸਾਰੇ ਕਾਰਜ ਹੋਣਗੇ ਉਹ ਵੀ ਫਿਰ ਉਹਦੇ ਬਾਰੇ ਵੀ ਸੋਚਾਂਗੇ ਵਿਚਾਰਾਂਗੇ। ਉਹਦੇ ਕਮੇਟੀ ਉਹਦੇ ਲਈ ਕਮੇਟੀ ਪਹਿਲਾਂ ਸਾਡੇ ਰਘੂਜੀਤ ਬਿਰਕ ਸੀ, ਅੱਜ ਹੁਣ ਕਮੇਟੀ ਸਰਦਾਰ ਬਲਦੇਵ ਸਿੰਘ ਕੈਮਪੁਰੀ ਅਤੇ ਆਪਣੇ ਗੁਰਚਰਨ ਸਿੰਘ ਜੀ ਗਰੇਵਾਲ ਜਨਰਲ ਸਕੱਤਰ, ਇਹ 2-3 ਮੈਂਬਰ ਜਿਹੜੇ ਆ ਹੋਰ ਨਵੇਂ ਪਾ ਕੇ, ਉਹਨਾਂ ਨੇ ਜਿੰਨਾ ਕੁ ਕਾਰਜ ਕੀਤਾ ਉਹਨਾਂ ਨੇ ਆਪਣੀ ਰਿਪੋਰਟ ਵੀ ਅੱਜ ਸਬਮਿਟ ਕੀਤੀ ਸੀ, ਆਈ ਵੀ ਐਗਜੈਕਟ ਉਹਦੇ ਵਿੱਚ, ਪਰ ਹੁਣ ਅਗਾਂਹ ਕਾਰਵਾਈ ਲਈ ਇਹ ਸਾਰੇ ਹੁਣ ਅੱਜ ਨਵੀਂ ਸਾਬ ਕਮੇਟੀ ਬਣਾਈ ਆ ਜਿਹੜੀ ਸਾਰੇ ਇਹਦੇ ਬਾਰੇ ਵਿਚਾਰ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬ ਕਮੇਟੀਆਂ ਦੀ ਦੇਖੋ, ਇਹ ਬਣਦੀਆਂ ਐਗਜੈਕਟਿਵ ਦੇ ਵਿੱਚ, ਇਹ ਜਿਹੜੇ ਇਹ ਤਾਂ ਇੱਕ ਓਨਰ ਆ, ਮੈਂਬਰ ਇੰਚਾਰਜ ਨੂੰ ਓਨਰ ਆ ਕਿ ਉਹਨੂੰ ਅਸੀਂ ਇੱਕ ਕੰਮ ਐਲੋਕੇਟ ਕੀਤਾ ਵੀ ਤੂੰ ਭਾਈ ਇਮਾਰਤਾਂ ਦਾ, ਤੂੰ ਬਿਲਡਿੰਗਾਂ ਦਾ, ਤੂੰ ਆਪਣੇ ਜਾਇਦਾਦਾਂ ਦਾ, ਤੂੰ ਲੰਗਰ ਦੇ ਵਿੱਚ ਕਿਵੇਂ ਚੋਸ ਦਰਬਸਤੀ ਲਿਆਉਣੀ ਆ,
ਇਹ ਜਿਹੜੀਆਂ ਸਾਬ ਕਮੇਟੀਆਂ ਬਣਦੀਆਂ ਇੱਥੋਂ ਸਾਡੇ ਸ਼੍ਰੋਮਣੀ ਕਮੇਟੀ ਦੀ ਐਗਜੈਕਟਿਵ ਦੇ ਵਿੱਚੋਂ ਬਣਦੀਆਂ ਉਹ ਜਨਰਲ ਹਾਊਸ ਦਾ ਮਤ ਆਇਆ। ਆਸ ਨਾਲ ਹੀ ਜਿੰਦਾ ਭਾਜੀ ਨਰਿੰਦਰ ਸਿੰਘ ਜੀ, ਆਸ ਨਾਲ ਹੀ ਜਿੰਦਾ। ਇਹ ਤਾਂ ਜੀ ਹੁਣ ਲਾਗੂ ਅਸੀਂ ਕਰ ਦੇਣਾ, ਕੱਢ ਦੇਣੀ ਆ ਸਾਰਿਆਂ ਨੂੰ ਆਪਣੇ ਸਰਕੂਲੇਸ਼ਨ। ਹਾਲੇ ਤਾਂ ਜਿੰਨੇ ਫਰਦਰ ਆਰਡਰ ਇੱਦਾਂ ਹੀ ਚੱਲੂਗਾ, ਇਹ ਤਾਂ ਗਾਉਂ ਦੇ ਭਲੇ ਦੀ ਵੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੇਂ ਅਹੁਦੇਦਾਰਾਂ ਦੀ ਚੋਣ, ਜਿਹਦੀ ਅੱਜ ਪਲੇਠੀ ਐਗਜੈਕਟਿਵ ਦੀ ਮੀਟਿੰਗ ਹੋਈ ਔਰ ਸਾਰੇ ਮੈਂਬਰ ਸਾਹਿਬਾਨ ਬੜੇ ਠਰਮੇ ਅਤੇ ਸ਼ਾਂਤੀ ਦੇ ਨਾਲ ਇਹ ਮੀਟਿੰਗ ਤਕਰੀਬਨ ਡੇਢ ਘੰਟੇ 'ਚ ਸਾਰੀ ਸਮਾਪਤ ਹੋਈ। ਸਾਰਿਆਂ ਦੇ ਵਿਚਾਰ ਵੀ ਲਏ ਗਏ, ਏਜੰਡੇ ਵੀ ਲੰਬੇ ਸੀ, ਪਰ ਫਿਰ ਵੀ ਸਮੁੱਚੇ ਤੌਰ 'ਤੇ ਸਾਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਕਾਰਜ ਨੂੰ ਹੋਰ ਸੁਚੇਤਤਾ ਨਾਲ ਚਲਾਉਣ ਲਈ ਸਾਰਿਆਂ ਨੇ ਆਪਣੀ ਵਚਨਬੱਧਤਾ ਦੁਹਰਾਈ। ਔਰ ਸਭ ਤੋਂ ਇੱਕ ਅਹਿਮ ਗੱਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦਾ ਮਤਾ ਸੀ, ਜਿਹਦੇ ਵਿੱਚ ਸਿੱਖ ਬੰਦੀਆਂ ਬਾਬਤ ਪਰਫੋਰਮੈਂਸ ਭਰਾਉਣ ਦਾ ਨਿਰਣਾ ਕੀਤਾ ਗਿਆ ਸੀਗਾ, ਉਹ 1 ਦਸੰਬਰ 2022 ਤੋਂ ਸਾਰੇ ਭਾਰਤ ਵਰਸ਼ ਉਹ ਪਰਫੋਰਮੈਂਸ ਭਰਾਉਣ ਦਾ ਜਿਹੜਾ ਉਹ ਕਾਰਜ ਸ਼ੁਰੂ ਕੀਤਾ ਜਾਊਗਾ। ਭਾਰਤ ਵਰਸ਼ ਭਾਵ ਜਿੰਨੇ ਸਾਡੇ ਬਾਹਰਲੇ ਮਿਸ਼ਨ ਆ ਉਹ ਸਾਰੇ ਮਿਸ਼ਨ ਵੀ ਅਤੇ ਚੇਚੇ ਤੌਰ 'ਤੇ ਪੰਜਾਬ ਦੇ ਵਿੱਚ ਉਹਨਾਂ ਦੇ ਬਾਬਤ ਹਰੇਕ ਨਗਰ ਦੇ ਵਿੱਚ, ਹਰੇਕ ਗੁਰਦੁਆਰੇ ਦੇ ਵਿੱਚ, ਹਰੇਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਤੋਂ ਇਲਾਵਾ ਹੋਰ ਵੀ ਅਦਾਰੇ ਆ, ਐਜੂਕੇਸ਼ਨ ਇੰਸਟੀਟਿਊਸ਼ਨ, ਉਹ ਵੀ ਸਾਰੇ ਜਿਹੜੇ ਆ ਭਰਾਏ ਜਾਣਗੇ। ਇਹ ਬੜਾ ਸੌਖਾ ਜਿਹਾ ਤਰੀਕਾ ਅਸੀਂ ਬਣਾਇਆ, ਉਹਦੇ ਵਿੱਚ ਸਿਰਫ ਉਹਨੇ ਆਪਣਾ ਨਾਮ ਭਰਨਾ, ਪਿਤਾ ਦਾ ਨਾਮ ਅਤੇ ਐਡਰੈਸ ਅਤੇ ਆਪਣਾ ਮੋਬਾਈਲ ਨੰਬਰ, ਅਤੇ ਸਿੱਖ ਕੈਦੀਆਂ ਪ੍ਰਤੀ ਜੁਝਾਰੂ ਵੀਰਾਂ ਪ੍ਰਤੀ ਆਪਣੀ ਵਚਨਬੱਧਤਾ ਅਤੇ ਮੈਂ ਇਹਦੇ ਨਾਲ ਸਹਿਮਤ ਹਾਂ, ਉਹ ਅਸੀਂ ਡਿਜੀਟਾਈਜੇਸ਼ਨ ਵੀ ਕਰਾਂਗੇ ਉਹਦੀ ਸਾਰੀ, ਤਾਂ ਕਿ ਉਹਦਾ ਇੱਕ ਰਿਕਾਰਡ ਵੀ ਸਾਡੇ ਕੋਲ ਰਹਿ ਜਾਏ। ਉਹਦਾ ਸਮਾਂ ਨਿਸ਼ਚਿਤ ਕਰਕੇ ਫਿਰ ਸਾਰੇ ਪਰਫੋਰਮੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਚੰਡੀਗੜ੍ਹ ਜਾ ਕੇ 1 ਦਿਨ ਦਾ ਧਰਨਾ ਦੇਣਗੇ, ਨਾਲ ਹੀ ਉਹ ਸਾਰੇ ਗਵਰਨਰ ਪੰਜਾਬ ਦੇ ਸਾਰੇ ਉਹ ਜਿਹੜੇ ਆ ਸਪੋਰਟ ਕੀਤੇ ਜਾਣਗੇ। ਇਹਨਾਂ ਤੋਂ ਇਲਾਵਾ ਇਹ ਵੀ ਫੈਸਲਾ ਹੋਇਆ ਵੀ ਜਿੰਨੇ ਸਾਡੇ ਇਤਿਹਾਸਕ ਸਥਾਨ ਇਹਨਾਂ 'ਤੇ ਵੀ ਕਾਊਂਟਰ ਲਾਏ ਜਾਣਗੇ, ਵੱਡੇ ਸ਼ਹਿਰਾਂ 'ਚ, ਛੋਟੇ ਸ਼ਹਿਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਉਹ ਫਲੈਕਸ ਲਾ ਕੇ ਜਨਰਲ ਜਿਹੜੇ ਲੋਕ ਆ ਉਹਨਾਂ ਦਾ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਊਗੀ। ਇਹ ਸਾਡਾ ਅੱਜ ਦਾ ਵੱਡਾ ਫੈਸਲਾ ਸੀ। ਦੂਸਰਾ ਜਿਹੜਾ ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ ਲੱਗਾ ਕਿ ਵੀਰ ਬਾਲ ਦਿਵਸ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ 'ਤੇ ਮਨਾਇਆ ਜਾਊਗਾ। ਅਸੀਂ ਪਹਿਲਾਂ ਵੀ ਪਿਛਲੀ ਐਗਜੈਕਟਿਵ 'ਚ ਵੀ ਇਹ ਫੈਸਲਾ ਕੀਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਆਦੇਸ਼ ਵੀ ਆਇਆ ਸੀ ਕਿ ਇਹਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਮਨਾਇਆ ਜਾਵੇ। ਮੈਂ ਅੱਜ ਵੀ ਭਾਰਤ ਸਰਕਾਰ ਤੋਂ ਅਤੇ ਵੱਖ ਵੱਖ ਸਟੇਟਾਂ ਦੀਆਂ ਸਰਕਾਰਾਂ ਜਿਹਨੇ ਇਹ ਮਨਾਉਣ ਦਾ ਯਤਨ ਕੀਤਾ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਸਾਡਾ ਮਹਾਨ ਵਿਰਸਾ, ਇਹ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਸਾਡੇ ਸਾਹਿਬਜ਼ਾਦੇ ਆ, ਇਹਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਧਿਕਾਰ ਆ ਕਿ ਆਪਣੇ ਸ਼ਹੀਦਾਂ ਪ੍ਰਤੀ ਉਹਨਾਂ ਦੇ ਦਿਵਸ ਕਿਵੇਂ ਮਨਾਉਣੇ ਆ ਅਤੇ ਉਹਨਾਂ ਦੇ ਨਾਂ ਕਿਵੇਂ ਰੱਖਣੇ ਆ। ਇਸ ਕਰਕੇ ਸਰਕਾਰ ਨੂੰ ਜ਼ਿੱਦ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰਮਤ ਅਨੁਕੂਲ ਜਿਹੜਾ ਸਾਹਿਬਜ਼ਾਦੇ ਸ਼ਹੀਦੀ ਦਿਵਸ ਆ ਇਹ ਸਾਰੇ ਸਮੁੱਚੇ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਦਿਵਸ ਮਨਾਇਆ ਜਾਵੇ ਅਤੇ ਇਹਦਾ ਨਾਂ ਇਹ ਰੱਖਿਆ ਜਾਵੇ।
ਇਹ ਵੀ ਅੱਜ ਸਾਡਾ ਬੈਠ ਕੇ ਜਿਹੜਾ ਚੇਚੇ ਤੌਰ 'ਤੇ ਫੈਸਲਾ ਹੋਇਆ। ਉਹ ਤੋਂ ਇਲਾਵਾ ਇੱਕ ਭਾਵੇਂ ਯੂਟਿਊਬ ਦਾ ਸਾਡਾ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲਦਾ ਵੀ ਆ, ਇਹਨੂੰ ਅਸੀਂ 24 ਘੰਟੇ ਚਲਾਉਣ ਲਈ ਵੱਖ ਵੱਖ ਕਾਰਜਾਂ ਲਈ ਅਸੀਂ ਜਨਵਰੀ ਦੇ ਵਿੱਚ ਲਾਂਚ ਕਰਾਂਗੇ, ਜਿਹੜਾ ਸਾਡੇ ਵੱਖ ਵੱਖ ਪ੍ਰਬੰਧਾਂ ਦੇ, ਚਾਹੇ ਐਜੂਕੇਸ਼ਨ ਆ, ਚਾਹੇ ਹੋਸਪਿਟਲ ਆ, ਚਾਹੇ ਗੁਰਦੁਆਰਾ ਸਾਹਿਬਾਨ ਆ, ਚਾਹੇ ਹੋਰ ਕਾਰਜ ਆ, ਉਹ ਸਾਰਿਆਂ ਨੂੰ ਵੱਡੇ ਪੱਧਰ 'ਤੇ ਨਸ਼ਰ ਕਰਨ ਲਈ ਇਹ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਚੇਚੇ ਤੌਰ 'ਤੇ ਸਾਰਾ ਇਹ ਫੈਸਲਾ ਹੋਇਆ। ਉਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਸਾਡੇ ਲਈ ਉਹ ਹੈਗਾ ਕਿ ਪਿਛਲੇ ਦਿਨਾਂ 'ਚ ਦੇਖਿਆ ਗਿਆ ਕਿ ਸ਼ਹੀਦੀ ਜੋੜ ਮੇਲੇ ਹੋਣ ਜਾਂ ਕੋਈ ਹੋਰ ਗੁਰਮਤੀਆਂ ਗਤੀਵਿਧੀਆਂ ਹੋਣ, ਸਿਰੋਂ ਪਾਓ ਦਾ ਇੱਕ ਬੜਾ ਨਿਰਾਦਰ ਕੀਤਾ ਜਾਂਦਾ, ਸਾਰੇ ਸਰ ਧੜਾ ਧੜ ਸਿਰ ਪਾਓ ਦਿੱਤੇ ਜਾਂਦੇ, ਜਿਹਦਾ ਨਹੀਂ ਵੀ ਹੱਕ ਬਣਦਾ ਉਹਨੂੰ ਵੀ ਦਿੱਤਾ ਜਾਂਦਾ, ਅਤੇ ਮੇਰੇ ਵਰਗਾ ਫਿਰ ਜਾ ਕੇ ਗੱਡੀ ਦੀ ਪਿਛਲੀ ਸੀਟ 'ਤੇ ਸਿੱਟਦਾ, ਉਹਦਾ ਆਦਮ ਅਤੇ ਸਤਿਕਾਰ ਨਹੀਂ ਹੁੰਦਾ। ਸਿਰ ਪਾਓ ਦੇ ਵਿੱਚ ਅਸੀਂ ਹੁਣ ਇਹ ਕੀਤਾ ਅੱਜ ਕਿ ਸਾਡੇ ਸਕੂਲ ਕਾਲਜ ਜਿੰਨੇ ਵੀ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਆ ਉਹਨਾਂ ਨੂੰ ਸਰਕੂਲੇਸ਼ਨ ਤੁਰੰਤ ਕੱਢੀ ਜਾਊ, ਪਿਛਲੀ ਵਾਰੀ ਵੀ ਕੱਢੀ, ਅਸਰ ਹੋਇਆ ਘੱਟ, ਨਾ ਸਿਰ ਪਾਓ ਦਿੱਤਾ ਜਾਊਗਾ ਉੱਥੇ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਲੋਈ ਦਿੱਤੀ ਜਾਊਗੀ, ਨਾ ਕੋਈ ਮੋਮੈਂਟੋ ਦਿੱਤਾ ਜਾਊਗਾ, ਕੇਵਲ ਦਾ ਕੇਵਲ ਕਿਤਾਬਾਂ ਬੁੱਕਸ ਦੇ ਰੂਪ ਦੇ ਵਿੱਚ, ਜੇ ਕੋਈ ਵੱਡਾ ਡਿਗਨੇਟਰੀ ਆਇਆ ਉਹਨੂੰ 2-3-4 ਕਿਤਾਬਾਂ, ਕੋਈ ਮਾਤੜ ਵਰਗਾ ਚਲੇ ਗਿਆ ਉਹਨੂੰ ਕੋਈ ਸਿੱਖ ਦੀ ਤਰੀਫ ਜਾਂ ਰਹਿਤ ਮਰਿਆਦਾ ਅਕਾਲ ਤਖਤ ਸਾਹਿਬ ਇੱਦਾਂ ਦੇ ਦਿੱਤੇ ਜਾਣਗੇ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ, ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹਨੇ ਕੋਈ ਕਾਰਜ 'ਚ ਵੱਡਾ ਹਿੱਸਾ ਪਾਇਆ, ਸਾਬਤ ਸੂਰਤ ਉਹਨੂੰ ਆਪਣੇ ਸਿਰ ਪਾਓ ਦੀ ਇੱਕ ਮਰਿਆਦਾ ਤਹਿਤ ਉਹਨੂੰ ਸਿਰ ਪਾਓ ਦਿੱਤਾ ਜਾਊਗਾ। ਆਮ ਦੇਖਣ 'ਚ ਆਇਆ ਕਿ ਵੱਡੇ ਪੱਧਰ 'ਤੇ ਸਿਰ ਪਾਓ ਜਿਹੜੇ ਆ, ਜਿਹੜਾ ਵੀ ਆਉਂਦਾ ਉਹਦੇ ਆਪਾਂ ਗਲ 'ਚ ਪਾ ਦਿੰਦੇ ਹਾਂ, ਮਰਿਆਦਾ ਦਾ ਉਲੰਘਣ ਹੁੰਦਾ। ਸੋ ਇਹ ਤੋਂ ਕੌਮ ਨੂੰ ਅੱਜ ਸੁਚੇਤ ਹੋਣ ਦੀ ਲੋੜ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਜਾਂਦੇ ਆ, ਉਹਨਾਂ ਨਗਰ ਕੀਰਤਨਾਂ ਦੇ ਵਿੱਚ ਵੀ ਜਿਹੜਾ ਨਹੀਂ ਵੀ ਯੋਗ ਵਿਅਕਤੀ ਹੁੰਦਾ ਉਹਨੂੰ ਵੀ ਆਪਾਂ ਪਾ ਦਿੰਦੇ ਹਾਂ। ਜਿਹੜੀ ਗੁਰਮਤਿ ਦੀ ਉਲੰਘਣਾ ਹੁੰਦੀ ਆ, ਅਸੀਂ ਮਹਿਸੂਸ ਕੀਤਾ ਅਬਜੈਕਟਰ ਨੇ ਅੱਜ ਕਿ ਇਹਦੀ ਜਿਹੜੀ ਮਰਿਆਦਾ ਆ ਵੀ ਇਹਨੂੰ ਕਿਹਨੂੰ ਦੇਣਾ ਚਾਹੀਦਾ ਅਤੇ ਕਿਹੜਾ ਦੇਵੇ, ਉਹ ਇੱਕ ਮਰਿਆਦਾ ਸਿੱਖ ਪੰਥ ਦੀ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਿਤ ਆ, ਉਹਦੇ ਤਹਿਤ ਦਿੱਤਾ ਜਾਊਗਾ। ਅਤੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਾਮਸਕਾਰ ਕਰਨ ਡਿਗਨੇਟਰੀ ਆਉਂਦਾ ਉਹਨੂੰ ਸਿਰ ਪਾਓ ਇਨਫੋਰਮੇਸ਼ਨ ਸੈਂਟਰ ਜਾਂ ਜਿਹੜਾ ਸਾਡਾ ਮੈਨੇਜਰ ਆ ਉਹਦੇ ਦਫ਼ਤਰ ਦੇ ਵਿੱਚ ਉਹਨੂੰ ਉਹ ਸਨਮਾਨਿਤ ਕੀਤਾ ਜਾਊਗਾ, ਜੋ ਵੀ ਉਹਨੂੰ ਕੋਈ ਆਪਣਾ ਅਰੋਬ ਆਫ ਓਨਰ ਦੇਣਾ ਤਾਂ। ਸੋ ਇਹ ਤੋਂ ਇਲਾਵਾ ਇੱਕ ਜਿਹੜਾ ਵੱਡਾ ਅੱਜ ਫੈਸਲਾ ਲਿਆ ਉਹ ਆ ਵੀ ਆਉਂਦੇ 6 ਮਹੀਨੇ ਕੋਈ ਭਰਤੀ ਨਹੀਂ ਕੀਤੀ ਜਾਊਗੀ, ਐਬਸੋਲਿਊਟਲੀ ਸ਼੍ਰੋਮਣੀ ਕਮੇਟੀ 'ਚ ਕੋਈ ਬੰਦਾ ਭਰਤੀ ਨਹੀਂ ਕੀਤਾ ਜਾਊਗਾ। ਪਰ ਜਿਹੜੇ ਸੇਵਾਦਾਰ ਜਦੋਂ ਸ਼ਹੀਦੀ ਜੋੜ ਮੇਲੇ ਆ ਜਾਂ ਇੱਥੇ ਕੋਈ ਸ਼ਹੀਦ ਦਿਵਸ ਆਉਂਦੇ, ਜਿਹੜੇ ਸੇਵਾਦਾਰ ਕਹਿਣ ਤੋਂ ਭਾਵ ਜਿਹੜੇ ਕੋਈ ਝਾੜੂ ਦੀ ਜਾਂ ਹੋਰ ਭਾਂਡੇ ਦੀ ਉਹ ਦਿਹਾੜੀ ਦੇ ਉੱਤੇ ਰੱਖ ਲੈਂਦੇ ਆ, ਉਹ ਵੀ ਸਿਰਫ ਥੋੜ੍ਹੇ ਸਮੇਂ ਲਈ ਉਹ ਰੱਖਣਗੇ, ਬਾਕੀ ਸਮੁੱਚੀ ਜਿਹੜੀ ਭਰਤੀ ਆ ਉਹ ਸਾਰੀ ਕੰਪਲੀਟ ਤੌਰ ਦੇ ਉੱਤੇ 6 ਮਹੀਨੇ ਲਈ ਬੰਦ ਆ। 6 ਮਹੀਨੇ ਕੋਈ ਵੀ ਮੁਲਾਜ਼ਮ ਜਿਹੜਾ ਉਹ ਭਰਤੀ ਨਹੀਂ ਕੀਤਾ ਜਾਊਗਾ। ਦੂਸਰਾ ਜਿਹੜਾ ਅੱਜ ਇੱਕ ਫੈਸਲਾ ਲਿਆ ਉਹ ਫੈਸਲਾ ਸੀ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਆਪਣੀਆਂ ਬੜਮੁੱਲੀਆਂ ਆਪਣੀਆਂ ਸੇਵਾਵਾਂ ਇੱਥੇ 1987 ਤੋਂ ਲੈ ਕੇ ਕਥਾਵਾਚਕ ਦੇ ਰੂਪ ਦੇ ਵਿੱਚ ਅਤੇ ਹੈੱਡ ਗ੍ਰੰਥੀ ਦੇ ਰੂਪ ਦੇ ਵਿੱਚ ਨਿਭਾਈਆਂ, ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਐਕਸਟੈਂਸ਼ਨ ਦਿੱਤੀ ਗਈ ਸੀ, ਉਹਨਾਂ ਦੀਆਂ ਸੇਵਾਵਾਂ ਦੀ ਪੁਰਜ਼ੋਰ ਸ਼ਲਾਘਾ ਵੀ ਕੀਤੀ ਆ ਅਤੇ ਨਾਲ ਉਹਨਾਂ ਦੀ ਸੇਵਾਵਾਂ ਵੱਲੋਂ ਕੀਤੀਆਂ ਨੂੰ ਅੱਜ ਤੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਅਤੇ ਉਹਦੇ ਨਾਲ
ज्ञानी जगतार सिंह जी जिहड़े एडिशनल ग्रंथी आ ਉਹ ਅਗਲੇ ਸਮੇਂ ਤੱਕ ਕਹਿਣ ਤੋਂ ਭਾਵ ਜਦੋਂ ਅਸੀਂ ਮੁੱਖ ਗ੍ਰੰਥੀ ਨਿਯੁਕਤ ਕਰਾਂਗੇ ਉਹ ਆਪਣੇ ਨਿਯਤ ਹੋਣਗੇ ਉਹ ਤਦ ਤੱਕ ਆਪਣੀਆਂ ਬਤੌਰ ਐਡੀਸ਼ਨਲ ਗ੍ਰੰਥੀ ਜਿਹੜੀਆਂ ਸੱਚਖੰਡ ਦੀਆਂ ਮੁੱਖ ਗ੍ਰੰਥੀ ਦੇ ਤੌਰ 'ਤੇ ਫਿਲਹਾਲ ਉਹ ਸੇਵਾਵਾਂ ਨਿਭਾਉਣਗੇ। ਸੋ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਪੁਰਜ਼ੋਰ ਸ਼ਲਾਘਾ ਵੀ ਕਰਦੀ ਆ ਔਰ ਉਹਨਾਂ ਸੇਵਾਵਾਂ ਨੂੰ ਆਪਾਂ ਕਿਉਂਕਿ ਬੜਮੁੱਲੀਆਂ ਸੇਵਾਵਾਂ ਉਹਨੇ ਕੀਤੀਆਂ 26 ਤਰੀਕ ਨੂੰ ਉਹਨਾਂ ਨੂੰ ਇੱਥੇ ਮੰਜੀ ਹਾਲ ਦੀਵਾਨ ਹਾਲ 'ਤੇ ਇੱਕ ਸਮਾਗਮ ਕਰਕੇ ਆਦਰ ਅਤੇ ਸਤਿਕਾਰ ਦੇ ਨਾਲ ਉਹਨਾਂ ਦੀ ਸੇਵਾਵਾਂ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਤਿਕਾਰ ਵੀ ਕੀਤਾ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ ਆਹ ਜਿਹੜਾ ਬੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਹਾਊਸ ਦੁਆਰਾਂ ਤੋਂ ਚੁਣ ਕੇ ਆਇਆ ਔਰ ਸਾਰੇ ਐਫੀਸ਼ੈਂਟ ਮੈਂਬਰ ਆ ਔਰ ਸਾਰੇ ਐਫੀਸ਼ੈਂਟ ਮੈਂਬਰਸ ਨੇ ਇੱਕੋ ਅੱਜ ਵਚਨ ਬਾਤਾਂ ਦੁਹਰਾਈ ਆ ਕਿ ਅਸੀਂ ਤਕੜੇ ਹੋ ਕੇ ਕੋਈ ਵੀ ਕਾਰਜ ਹੋਊਗਾ ਉਹਦੇ 'ਤੇ ਵੱਡਾ ਵਡਮੁੱਲਾ ਆਪਣਾ ਯੋਗਦਾਨ ਪਾਵਾਂਗੇ। ਸੋ ਇੰਨਾ ਕਿ ਅੱਜ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਫੈਸਲੇ ਲਏ ਗਏ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਇੱਕ ਜਿਵੇਂ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਨਾਲ ਸੀ ਗੱਲ, ਉਹਨਾਂ ਨੇ ਇੱਕ ਵਿਧਾਨ ਸਭਾ ਆਪਣੀ ਵੱਖਰੀ ਬਣਾਉਣ ਦੀ ਵੀ ਮੰਗ ਸ਼ੁਰੂ ਕਰਤੀ, ਇਸ ਬਾਰੇ ਤੁਸੀਂ ਕੀ ਕਹਿਣਾ? ਦੇਖੋ, ਵਿਧਾਨ ਸਭਾ ਉਹਨਾਂ ਦੀ ਪਹਿਲਾਂ ਬਣੀ ਆ, ਉਹਨਾਂ ਨੇ 10 ਏਕੜ ਪੈਲੀ ਲੈਣ ਲਈ ਗਵਰਨਰ ਦੇ ਕੋਲ ਮੰਗ ਰੱਖੀ, ਡਿਊਟੀ ਕੈਡਰ ਦੇ ਗਵਰਨਰ ਸਾਹਿਬ ਕੋਲ, ਜਿਹੜੀ ਕਿ ਪੋਸੀਬਿਲਟੀ ਨਹੀਂ, ਕਿਉਂਕਿ ਇਹ ਜਿਹੜੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਆ ਇਹ ਪੰਜਾਬ ਦੇ ਲੋਕਾਂ ਦੇ ਪਿੰਡ ਅਕੁਆਇਰ ਕਰਕੇ ਐਕੁਜ਼ੀਸ਼ਨ ਕੀਤੀ ਗਈ ਸੀਗੀ। ਉਹਦੇ 'ਤੇ ਸਾਡਾ ਬਹੁਤ ਵੱਡਾ ਇਤਰਾਜ਼ ਆ ਵੀ ਇਹ ਜਿਹੜੀ ਆ ਇਹ ਕਿਸੇ ਵੀ ਕੀਮਤ 'ਤੇ ਹਰਿਆਣੇ ਨੂੰ ਕੋਈ ਵੀ ਜ਼ਮੀਨ ਜਿਹੜੀ ਆ ਉਹ ਅਲਾਊਡ ਨਹੀਂ ਕੀਤੀ ਜਾਣੀ ਚਾਹੀਦੀ। ਦੇਖੋ, ਪਿਛਲੇ ਸਮੇਂ ਦੌਰਾਨ ਰੇਤਾ ਦੀ ਇੱਕ ਬੜੀ ਵੱਡੀ ਖੜੋਤ ਆ ਗਈ, ਕਿਉਂਕਿ ਸਰਕਾਰ ਨੇ ਕੋਈ ਨਿਯਮ ਹੀ ਨਹੀਂ ਬਣਾਇਆ, ਉਹਦੇ ਕਰਕੇ ਥੋੜ੍ਹੀ ਜਿਹੀ ਕੰਮ ਦੇ ਵਿੱਚ ਢਲਿਆਈ ਆਈ ਸੀ ਅਤੇ ਅਸੀਂ ਤਾਂ ਹੁਣ ਮਹਿਕਮੇ ਬਣ ਦਿੱਤੇ, ਮਹਿਕਮੇ ਮੈਂਬਰ ਇੰਚਾਰਜ ਲਾਏ ਆ ਕਿਉਂਕਿ ਐਗਜੈਕਟਿਵ ਸੁਪਰੀਮ ਆ ਅਤੇ ਉਹ ਇਸੇ ਸੰਬੰਧ ਨੂੰ ਚੁਸਤ ਦਰੁਸਤ ਕਰਨ ਲਈ, ਉਹਦੇ ਲਈ ਖੜੋਤ ਨਾ ਆਵੇ ਉਹਦੇ ਲਈ ਅਸੀਂ ਇਸੇ ਕਰਕੇ ਇਹ ਸਾਰਾ ਸਿਸਟਮ ਜਿਹੜਾ ਤੇਜ਼ ਕੀਤਾ ਅਤੇ ਜਿਹੜੇ ਚੱਲ ਰਹੇ ਕਾਰਜ ਆ ਰੇਤਾ ਰੁਤਾ ਕਰਕੇ ਥੋੜ੍ਹੇ ਜਿਹੇ ਢਿੱਲੇ ਸੀ, ਹੁਣ ਉਹ ਸਾਰਿਆਂ ਦੇ ਵਿੱਚ ਫਿਰ ਦੁਬਾਰਾ ਤੋਂ ਸਾਰੀ ਜਿਹੀ ਤੇਜ਼ੀ ਲਿਆਉਂਦੀ ਜਾਊਗੀ। ਫਿਰ ਇੱਕ ਦੂਜੀ ਨਹਿਰ ਦੇ ਵਿੱਚ ਪੰਨੇ ਮਿਲੇ ਨੇ ਮਤਲਬ ਇਹ ਕਿਹੜੀ ਨਹਿਰ ਹੈ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾਂਦਾ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਸਾਰੇ ਜਤਨ ਆਰੰਭਦੀ ਆ, ਪਰ ਮੈਂ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਕਹਿੰਦਾ ਕਿ ਜੇ ਆਪਾਂ ਇਹ 'ਤੇ ਸਖ਼ਤ ਕੋਈ ਕਾਨੂੰਨ ਬਣਾਵਾਂਗੇ ਫਿਰ ਇਹ ਰੁਕ ਵੀ ਜਾਣਗੀਆਂ ਅਤੇ ਅਸੀਂ ਤਾਂ ਸਰਕਾਰ ਤੋਂ ਪੰਜਾਬ ਦੀ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਵੱਡੇ ਪੱਧਰ ਦੇ ਉੱਤੇ ਇਹਦੇ ਵਿੱਚ ਆਪਣੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਵੱਡੀ ਜਿਹੜੀ ਪ੍ਰਪੋਜ ਕੀਤੀ ਜਾਵੇ, ਕੋਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਕਰਨ ਦਾ ਯਤਨ ਕਰੇ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ। ਤੁਸੀਂ ਯੂਟਿਊਬ ਚੈਨਲ ਦੀ ਗੱਲ ਕੀਤੀ, ਜਿਹੜਾ ਆਪਣੇ ਕਾਲਜਾਂ ਸਕੂਲਾਂ ਦੀਆਂ ਐਕਟੀਵਿਟੀਜ਼ ਵੀ ਜਾਰੀ ਕਰੇਗਾ, 24 ਘੰਟੇ ਗੁਰਬਾਣੀ ਪ੍ਰਸਾਰ ਨੂੰ ਵੀ ਕਰੇਗਾ ਜੋ ਚੈਨਲ? ਦੇਖੋ, ਸਾਡੇ ਅਸੀਂ ਯਤਨ ਸਾਰਿਆਂ ਨੇ ਕੀਤਾ ਕਿ ਭਾਵੇਂ ਸਾਡਾ ਸੋਸ਼ਲ ਮੀਡੀਆ ਪਹਿਲਾਂ ਵੀ ਤੇਜ਼ੀ ਨਾਲ ਚੱਲ ਰਿਹਾ ਪਰ ਉਹਦੇ ਵਿੱਚ ਇੱਕ ਲਿਮੀਟੇਸ਼ਨ ਸੀ ਸਾਡੀ, ਉਹਦੇ ਵਿੱਚ ਗੁਰਬਾਣੀ ਜਿਹੜੀ ਆ ਲਾਈਵ ਜਾਂ ਦੂਜੀ ਉਹ ਨਹੀਂ ਸੀ ਜਾਰੀ ਕੀਤੀ ਜਾਂਦੀ। ਹੁਣ ਅਸੀਂ ਤੁਰੰਤ ਤਾਂ ਹਲੇ ਆਪਣੇ ਕਾਰਜ ਉਹ 'ਚ ਕਰਾਂਗੇ, ਹੌਲੀ ਹੌਲੀ ਉਹਦੇ ਵਿੱਚ ਵੀ ਫਿਰ ਜਿੱਦਾਂ ਸਮੇਂ ਦੇ ਅਨੁਸਾਰ ਸਾਰੇ ਕਾਰਜ ਹੋਣਗੇ ਉਹ ਵੀ ਫਿਰ ਉਹਦੇ ਬਾਰੇ ਵੀ ਸੋਚਾਂਗੇ ਵਿਚਾਰਾਂਗੇ। ਉਹਦੇ ਕਮੇਟੀ ਉਹਦੇ ਲਈ ਕਮੇਟੀ ਪਹਿਲਾਂ ਸਾਡੇ ਰਘੂਜੀਤ ਬਿਰਕ ਸੀ, ਅੱਜ ਹੁਣ ਕਮੇਟੀ ਸਰਦਾਰ ਬਲਦੇਵ ਸਿੰਘ ਕੈਮਪੁਰੀ ਅਤੇ ਆਪਣੇ ਗੁਰਚਰਨ ਸਿੰਘ ਜੀ ਗਰੇਵਾਲ ਜਨਰਲ ਸਕੱਤਰ, ਇਹ 2-3 ਮੈਂਬਰ ਜਿਹੜੇ ਆ ਹੋਰ ਨਵੇਂ ਪਾ ਕੇ
उन्होंने जिन्ना कार्ज किया उन्होंने अपनी रिपोर्ट भी सबमिट की आई भी एग्जैक्टर के पर हम अगह कार्रवाई लिए सारे हम अच्छ नवी सब कमेटी बनाई है जी सारे ये बारे विचार वाहगुरु जी का खालसा वाहगुरु जी सब कमेटियां की देखो ये बन दी एग्जैक्टर के जड़े ये तो एक ऑनर आ मैंबर इंचार्ज न ऑनर आ कि उन्होंने असं एक काम एलोकेट किया भी तू भाई इमारतों का तू बिल्डिंगा का तू अपने जायदादों का तू लंगर किमें चोह दरुस्ती लियानी आ ये जड़ियाँ सब कमेटियां बन दियाँ इतों साढ़े श्रोमणी कमेटी की एग्जैक्टर के पिछों बन दियाँ वो जनरल हाउस का मत आया हाँ आस नाल ही जींदा भाजी नरेंद्र सिंह जी आस नाल ही जींदा ये तो जी हम लागू असं कर देना कढ़ देनी है सारे अपने सर्कुलेशन हाले तो जिन्हें फर्दर ऑर्डर इदा चलूगा ये तो गाँव के भले की भी गल है।